वाहिगुरु जी वाहे गुरु वाहे गुरु तेरे कवन कवन गुण कह कह गावा तू साहिब गुणी निदाना तुमरी महिमा वर्ण न सको तू ठाकुर ऊच भगवान तेरे जिहा मैनू होर न कोई मेरे जहे लख तैन दाता जे मेरे विच ऐब न हुंदे ता तू बख्शिंदा कीनू ता तू बख्शिंदा कीन हम संतन की रेन प्यारे हम संत की शरणा संत हमारी ओट स्तानी संत हमारा गहना सतगुरु श्री गुरु ग्रंथ साहिब सच्चे पातशाह जी दे पावन पवित्र चरणा विच काफ़ी लंबे समय तो आप जी हाजरियाँ भरन का यतन कर रहे हो बेअंत रब रंगिया संगतां और बेअंत रब रंगिया रूहां जिन्हां सतगुरु श्री गुरु ग्रंथ साहिब सच्चे पातशाह जी के चरणों में लंबे समय तो बह के हाजरी भरी है महापुरशां के प्यार विच महापुरशां के वैराग विच श्रीमान संत बाबा कुलदीप सिंह जी मजारी वाले आप सरबत संगत नूं पता ही है बहुत प्यार है बहुत मित्रता है महापुरशां दे प्यार विच संगत दीआं आसीसां लैण वास्ते जिथे बेअंत रब रंगीआं रूहां रब रंगे महापुरश हाजरी भर के गए ने उथे साडे अति सत्कारयोग जनाब माशा अली साहब सारी संगत नूं पता ही है अक्सर सोशल मीडिया ते जां उदां भी कोई ना कोई गतिविधि साडी इकट्ठियां दी भरावां दी पैंदी रहिंदी बहुत प्यार करदे ने इहनां नूं बेनती कीती सी भी तुसीं हाजरी भरिओ 25 तरीक नूं इहनां ने कहा बाबा जी गल नहीं कोई दूजा वचन ही नहीं कोई तां गुरु ग्रंथ साहिब महाराज सच्चे पातशाह जी ने मेहर कीती है जिन्ना सोहना ये गाते ने जिड़ी कृपा महाराज साहब की है इन्होंने ओडी वड्डी निम्रता भी है और इन्होंने नाल ही महापुरश बाबा कुलविंदर सिंह जी धूरी वाले महापुरश बाबा कुलदीप सिंह जी ने सारे ही प्यार कर दी और नाल ही महापुरश बाबा अमरीक सिंह जी साढ़े सत्कारयोग भाई गुरप्रीत सिंह जी और धूरी तो भाई हरप्रीत सिंह जी बेअंत रब रंगियां रूहां आईयां ने सो आप सारिया ने रल मिल के थोड़े समय की हाजरी भरनी है
सुख दियां घड़ियां जिहड़ियां हुंदियां इह बड़ी छेती लंघ जाया करदियां। जिंदगी च दुख कट्टणा औखा हुंदा है, सुख दा तां पता ही नहीं लगदा किहड़े वेले लंघ जाया। इस करके थोड़ा जिहा समां सानूं सारिआं नूं मिलिआ। दास तों पहलां आप जी ने श्रीमान संत बाबा अवतार सिंह जी धूरकुट वाले उन्हां तों आप जी ने कथा कीर्तन दा आनंद माणिआ। महापुरशां ने धन बाबा कुंदन सिंह जी महाराज, बाबा ईश्वर सिंह जी महाराज, उन्हां दी याद मनाउण दा जतन कीता। जिहड़ा महापुरश जिंदगी च सानूं उस मालक दे लड़ ला जाए, जिहड़ा महापुरश सानूं जिंदगी च चलना सिखा जाए। सतसंग जी, मैं हमेशा बेनती करदा हुन्ना, तकदीर दा ते फकीर दा कोई पता नहीं किहड़े वेले जांदा जांदा की दे जे, कुछ नहीं बचता। हुण जिहड़े रब दे प्यारे महापुरश ने जां जिहड़े संगत जिहड़ी साधुआं नूं प्यार करदी, इह गल्लां उह समझदे ने। अज दे समें विच बहुत लोग किंतु भी करदे ने, बहुत संत भजाओ, पंजाब बचाओ, पीर भजाओ, किसी लावल नूं पढ़ के बंदा जुड़ जाए, किसी किताब नूं पढ़ के बंदा जुड़ जाए। हो सकदा अगला एक दिन जुड़े, दो दिन जुड़े, चार दिन, मान लो किसी के प्रचार नूं सुन के कोई जुड़ गया, सिक्खी दे लड़ लग गया, अमृत छक लिया। हो सकदा अगला अज अमृत छक के गया, कल नूं उहदी श्री साहिब किल्ली ते हो गई। हो सकदा अगला कल नूं मन्ने ही ना, केस भी कतल करा दे। जिहड़ा कोई लावल पढ़ के जुड़िया है जां कोई किसी तों प्रेरित हो के जुड़िया, हो सकदा भी अगला टुट जाए, पढ़ पढ़ा के सुन सुना के। पर चेते रखियो, जिहड़ा किसी महापुरश बंदगी वाले सतपुरश ने जोड़ता ना मारे नाल, उहनू तिल तिल करके कट दिओ, पर टुटदा नहीं कदे भी, टुटदा नहीं। वह बंदा वह महाराज के दर तो किते जा नहीं सकता, प्यार ही इन्ना हुंदा महाराज नाल, जोड़ी ऐसे तरीके नाल साधु दे। तां मैं अपनी अखां नाल, मैं तां हमेशा यही बेनती करदा, ज्यादियां मेरियां जिहड़ियां धारणा साधुआं दे प्रथाए हुंदियां ने, कोई कुछ भी भावें कवे, जिन्हां दी जिंदगी रब दे प्यारिआं ने सवारी, उह ना उह मां भुलदी ना प्यो भुलदा, ना उह महापुरश भुलदा। हुण बाबा जी, बाबा कुलदीप सिंह जी महापुरश, बाबा जी बाबा कुंदन सिंह जी महाराज कोल गए। हुण जिदण गए सी उदण तां इह विहंगम बन के गए सी, इन्हां नूं इह थोड़ा पता सी वी मैं एडा डेरा होएगा, इन्नी दुनिया जाणेगी, इन्ने लोग जाणनगे, एडा नां होएगा, प्रचार करूं मैं, इह थोड़ा पता सी इन्हां नूं। रब दे प्यारे महापुरश कृपा करो। इसे करके अज हुण जदों बाबा कुंदन सिंह जी की गल असी गड्डी च जांदा वी मैं बाबे नाल कई बार करदा ना, तां मैं उह गाई जांदा हुन्ना, कुछ ना कुछ कोई गीत गा लिया, कोई नगमा गा लिया। बाबा कुलदीप सिंह जी उह फिर अखां भर हुंदे, रोण लग जांदे ने। फिर मैं कहा बाबा जी क्यों रोने, कहिंदे यार इन्ने जोगे कित्थे सी असीं, जिथे लिया के बाबा जी ने खड़े करता सन, इन्ने जोगे थोड़ा सन। ते गुरमुखो इसे करके गई है, अज चेते आंदे ने। एक दो धारणा मैं पढ़नी है, फिर आप माशाली साहब होना नु सुनना है। सतगुरु गुरु ग्रंथ साहब महाराज के चरणों च मेरी हाजरी तो कल दी है, तो मैं सिर्फ एक भूमिका बनाऊंगा, तो इन्होंने तुहानू निहाल करना। अज चेते आंदे ने, मिठे बोल फकीरा तेरे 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 चेते आंदे ने, मिठे बोल फकीरा तेरे अज चेते आंदे ने, सारे पढ़ लिया करो बोल फकीरा, बोलो संगता अज चेते आंदे ने, मिठे बोल फकीरा। मिठे बोल फकीरा तेरे रब्बी रंग विच रत्तियां दे, मिलदे नहीं दुनिया नाल चेहरा, रब्बी रंग विच रत्तियां दे,
मिलते नहीं दुनिया नल दे रंग बिच रतिया दे मिलते नहीं दुनिया नल दे रबी रंग बिच रतिया दे मिलते नहीं दुनिया नल दे रबी रंग बिच रतिया दे मिलते नहीं दुनिया नल चेरे रबी रंग बिच रतिया दे मिलते नहीं दुनिया नल चेरे अज चेते आंदे ने मिठे बोल फकीरा दे अज चेते आंदे ने मिठे बोल फकीरा दे अज चेते बोल फकीरा तेरे आज चेते आंदे ने मिठे बोल फकीरा तेरे आज चेते आंदे ने मिठे बोल फकीरा तेरे आज चेते आंदे ने मिठे बोल फकीरा तेरे ਭੁੱਲਦਾ ਹੈ ਨਾ ਰੱਬ ਦਾ ਪਿਆਰਾ ਭੁੱਲਦਾ ਜਿਹੜਾ ਉਸ ਮਾਲਕ ਦੇ ਲੜ ਲੱਗਦਾ ਤੇ ਸਰ ਸੰਗਤ ਜੀ ਗੁਰਸਿੱਖ ਤਾਂ ਆਪਣੀ ਜ਼ਿੰਦਗੀ 'ਚ ਦੋ ਟਾਈਮ ਦੀ ਨਿੱਤ ਦੀ ਅਰਦਾਸ ਕਰਦਾ ਹੈ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤਾ ਸਰ ਸੰਗਤ ਰੱਬ ਦੇ ਪਿਆਰੇ ਮਹਾਂਪੁਰਸ਼ ਬੰਦਗੀ ਕਰਦੇ ਨੇ ਜਦੋਂ ਮਿਲ ਜਾਵੇ ਕੋਈ ਰੱਬ ਦਾ ਪਿਆਰਾ ਸਾਡੇ ਵਰਗੇ ਜਾਂਦੇ ਨੇ ਆਉਂਦੇ ਨੇ ਸਾਨੂੰ ਨਾ ਆਉਂਦਿਆਂ ਨੂੰ ਕੋਈ ਪੁੱਛਦਾ ਨਾ ਜਾਂਦਿਆਂ ਨੂੰ ਪੁੱਛਦਾ ਪਰ ਰੱਬ ਦੇ ਪਿਆਰੇ ਮਹਾਂਪੁਰਸ਼ ਸਾਡਾ ਬੋਲਿਆ ਸਾਡੇ ਬੱਚੇ ਨਹੀਂ ਸੁਣਦੇ ਪਿੰਡ 'ਚ ਨਹੀਂ ਕੋਈ ਸਾਡੀ ਬੋਲੀ ਗੱਲ ਸੁਣਦਾ ਸਾਡਾ ਕੋਈ ਇਲਾਕੇ 'ਚ ਬੰਦਾ ਨਹੀਂ ਸੁਣਦਾ ਪਰ ਰੱਬ ਦਾ ਪਿਆਰਾ ਮਹਾਂਪੁਰਸ਼ ਐਂ ਬਚਨ ਮੂੰਹ 'ਚੋਂ ਉਚਾਰਦਾ ਹੈ ਲੋਕ ਐਂ ਹੱਥ ਜੋੜ ਜੋੜ ਮੰਨਦੇ ਨੇ ਉਹਨਾਂ ਦੀਆਂ ਗੱਲਾਂ ਮੰਨਦੇ ਨੇ ਕੀ ਹੈ ਅਸੀਂ ਬੋਲਦੇ ਹਾਂ ਦਿਮਾਗ ਤੋਂ ਗਲੇ ਤੋਂ ਪਰ ਰੱਬ ਦਾ ਪਿਆਰਾ ਨਾ ਗਲਾ ਬੋਲਦਾ ਹੈ ਨਾ ਦਿਮਾਗ ਬੋਲਦਾ ਹੈ ਬੰਦਗੀ ਵਾਲੇ ਸਾਧੂ ਦੀ ਬੰਦਗੀ ਬੋਲਦੀ ਆਖੋ ਸਤਨਾਮ ਸ੍ਰੀ ਵਾਹਿਗੁਰੂ ਉਹ ਬੰਦਗੀ ਬੋਲਦੀ ਉਹਨਾਂ ਦੀ ਇਸੇ ਕਰਕੇ ਪੜ੍ਹੀ ਸੀ ਧਾਰਨਾ ਆਓ ਆਖਰੀ ਧਾਰਨਾ ਪੜ੍ਹਦਾ ਮੈਂ ਫਿਰ ਆਪਾਂ ਕਰਦੇ ਹਾਂ ਨਾਲ ਨਾਲ ਆਨੰਦ ਰੱਬ ਨੂੰ ਵੀ ਮੰਨਣੇ ਪੈਂਦੇ ਨੇ ਬੋਲੇ ਬੋਲ ਫਕੀਰਾਂ ਦੇ ਰੱਬ ਨੂੰ ਵੀ ਮੰਨਣੇ ਪੈਂਦੇ ਨੇ ਬੋਲੇ ਬੋਲ ਫਕੀਰਾਂ ਦੇ ਰੱਬ ਨੂੰ ਵੀ ਮੰਨਣੇ ਪੈਂਦੇ ਬੋਲੇ ਬੋਲ ਫਕੀਰਾਂ ਰੱਬ ਨੂੰ ਵੀ ਮੰਨਣੇ ਪੈਂਦੇ ਨੇ ਬੋਲੇ ਬੋਲ ਫਕੀਰਾਂ ਦੇ ਰੱਬ ਨੂੰ ਵੀ ਮੰਨਣੇ ਪੈਂਦੇ ਨੇ ਬੋਲੇ ਬੋਲ ਫਕੀਰਾਂ ਦੇ ਰੱਬ ਨੂੰ ਵੀ ਮੰਨਣੇ ਪੈਂਦੇ ਨੇ ਬੋਲੇ ਬੋਲ ਫਕੀਰਾਂ ਦੇ ਰੱਬ ਨੂੰ ਵੀ ਮੰਨਣੇ ਪੈਂਦੇ ਨੇ ਬੋਲੇ ਬੋਲ ਫਕੀਰਾਂ ਦੇ ਰੱਬ ਨੂੰ ਵੀ ਮੰਨਣੇ ਪੈਂਦੇ ਨੇ ਬੋਲੇ ਬੋਲ ਫਕੀਰਾਂ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ ਇਹੀ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ ਇਹ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ ਇਹ ਦਰ ਫਕੀਰਾਂ ਦਾ ਇੱਥੇ ਮੰਗਣ
ਇੱਥੇ ਮੰਗਣਿਓ ਦੇ ਰਾਜੇ ਇਸ ਦਰ ਤੇ ਕੂਕਰ ਵੀ ਓ ਇਸ ਦਰ ਦੇ ਕੂਕਰ ਵੀ ਇਸ ਦਰ ਦੇ ਕੂਕਰ ਵੀ ਇਸ ਦਰ ਦੇ ਕੁੱਕਰ ਵੀ ਦਾਤੇ ਨੇ ਤਖਤਾਂ ਨਾਲ ਨਿਵਾਜੇ ਇਹ ਦਰ ਫਕੀਰਾਂ ਦਾ ਇੱਥੇ ਮੰਗਣਿਆਂ ਦੇ ਰਾਜੇ ਇਹ ਦਰ ਫਕੀਰਾਂ ਦਾ ਇੱਥੇ ਮੰਗਣਿਆਂ ਦੇ ਰਾਜੇ ਇਹ ਦਰ ਫਕੀਰਾਂ ਦਾ ਇੱਥੇ ਮੰਗਣਿਆਂ ਦੇ ਰਾਜੇ ਇਹ ਦਰ ਇੱਥੇ ਮੰਗਣਿਓ ਦੇ ਰਾਜੇ ਇਹ ਦਰ ਫਕੀਰਾਂ ਦਾ ਇੱਥੇ ਮੰਗਣਿਓ ਦੇ ਰਾਜੇ ਇਹ ਦਰ ਫਕੀਰਾਂ ਵਾਹ ਬਈ ਵਾਹ ਇੱਥੇ ਮੰਗਣਿਓ ਦੇ ਰਾਜੇ ਦਰ ਹੈ ਇਹ ਰੱਬ ਦੇ ਪਿਆਰਿਆਂ ਦਾ ਘਰ ਹੈ ਜਿਹੜਾ ਬੰਦਗੀ ਕਰਦਾ ਹੈ ਭਜਨ ਕਰਦਾ ਹੈ ਸਿਮਰਨ ਕਰਦਾ ਹੈ ਨਾਮ ਉਹਨੂੰ ਇੱਦਾਂ ਲਿਸ਼ਕਾ ਦਿੰਦਾ ਹੈ ਜਿਵੇਂ ਸੂਰਜ ਲਿਸ਼ਕਦਾ ਸਰ ਸੰਗਤ ਧੰਨ ਸੰਤ ਜੀ ਮਹਾਰਾਜ ਬਾਬਾ ਨੰਦ ਸਿੰਘ ਜੀ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਇਸੇ ਕਰਕੇ ਤਾਂ ਦੁਨੀਆਂ ਯਾਦ ਕਰਦੀ ਇਸੇ ਕਰਕੇ ਤਾਂ ਲੋਕ ਉਹਨਾਂ ਨੂੰ ਰੋਂਦੇ ਹਨ ਪਿਆਰ ਕਰਦੇ ਨੇ ਸਰ ਸੰਗਤ ਜੀ ਕਿੰਨਿਆਂ ਦੇ ਜੀਵਨ ਬਣਾਏ ਸੋਚ ਵੀ ਨਹੀਂ ਸਕਦੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰ ਕਰਨ ਬਾਕੀ ਦੀਆਂ ਵਿਚਾਰਾਂ ਕੱਲ੍ਹ ਦੇ ਦੀਵਾਨ 'ਚ ਆਪਾਂ ਹਾਜ਼ਰੀ ਭਰਾਂਗੇ ਆਓ ਹੁਣ ਸਾਡੇ ਸਤਿਕਾਰਯੋਗ ਜਨਾਬ ਮਾਸ਼ਾ ਅਲੀ ਸਾਹਿਬ ਬਹੁਤ ਪਿਆਰ ਕਰਦੇ ਨੇ ਔਰ ਦੂਜੀ ਗੱਲ ਇਹ ਸਰ ਸੰਗਤ ਰੱਬ ਦੇ ਪਿਆਰੇ ਮਹਾਂਪੁਰਸ਼ਾਂ ਦੀਆਂ ਅਸੀਸਾਂ ਜ਼ਿੰਦਗੀ 'ਚ ਤੁਹਾਨੂੰ ਸਭ ਕੁਛ ਮਿਲ ਜਾਂਦਾ ਪਰ ਅਸੀਸਾਂ ਨਹੀਂ ਮਿਲਦੀਆਂ ਬਖਸ਼ਿਸ਼ਾਂ ਨਹੀਂ ਮਿਲਦੀਆਂ ਮੈਂ ਤਾਂ ਮੈਨੂੰ ਤਾਂ ਕੋਈ ਜਿੱਥੇ ਸਾਧੂ ਮਿਲ ਜਾਏ ਉਹਨੇ ਭੇਖ ਪਾਇਆ ਆਪਾਂ ਤਾਂ ਉਸੇ ਵੇਲੇ ਚਰਨਾਂ 'ਚ ਬਹਿ ਜਾਈਦਾ ਸਾਨੂੰ ਤਾਂ ਇਹ ਪਤਾ ਵੀ ਤਕਦੀਰ ਦਾ ਫਕੀਰ ਦਾ ਕੋਈ ਨਹੀਂ ਪਤਾ ਕੀ ਦੇ ਜੇ ਕਿਹੜੇ ਤੇਰ ਮੇਰ ਦੂਰ ਕਰ ਮੌਜਾਂ ਮਾਣੀਏ ਰੱਬ ਦਿਆਂ ਬੰਦਿਆਂ ਨੂੰ ਰੱਬ ਜਾਣੀਏ ਰੱਬ ਜਾਣੀ ਮੈਂ ਤਾਂ ਹਮੇਸ਼ਾ ਹਾਥੀ ਮੈਂ ਤਾਂ ਬਾਬਾ ਕੁਲਦੀਪ ਸਿੰਘ ਜੀ ਅੱਗੇ ਵੀ ਹਾਥੀ ਜੋੜਦਾ ਮੇਰਾ ਪਿਆਰ ਵੀ ਇਹਨਾਂ ਨਾਲ ਬਹੁਤ ਜ਼ਿਆਦਾ ਲੜਦਾ ਵੀ ਮੈਂ ਹੀ ਇਹਨਾਂ ਨਾਲ ਸਭ ਤੋਂ ਜ਼ਿਆਦਾ ਅਸੀਂ 15-20 ਦਿਨ ਨਹੀਂ ਬੋਲਦੇ ਆਪਸ 'ਚ ਪਰ ਫਿਰ ਆਏ ਘੁੰਮ ਘੁਮਾ ਕੇ ਫਿਰ ਜਦੋਂ ਐਂ ਲੰਘੀ ਤਾਂ ਫਿਰ ਕਹੀਦਾ ਯਾਰ ਜਾ ਹੀ ਆਈਏ ਬਾਹਰ ਬਾਬਾ ਜੀ ਦੀ ਮਾਤਾ ਬੈਠੀ ਉਹ ਫਿਰ ਕਹਿੰਦੀ ਉੱਥੇ ਤੂੰ ਆਇਆ ਨਹੀਂ ਇੰਨੇ ਦਿਨ ਮੈਂ ਇਹਨੂੰ ਸਮਝਾਓ ਮੈਂ ਫਿਰ ਬਹੁਤ ਪਿਆਰ ਕਰਦੇ ਨੇ ਬਾਬਾ ਜੀ ਸੋ ਇੱਦਾਂ ਸਾਰੇ ਸਾਧੂਆਂ ਦਾ ਸਤਿਕਾਰ ਪਿਆਰ ਬਣਿਆ ਰਹੇ ਵੇਖੋ ਸਾਡੇ ਸਤਿਕਾਰਯੋਗ ਭੈਣੀ ਸਾਹਿਬ ਔਰ ਨਾਲ ਇਹਨਾਂ ਦੇ ਗੁਰਮੁਖ ਸਰਦਾਰ ਜਸਵੰਤ ਸਿੰਘ ਜੀ ਉਹ ਵੀ ਨਾਲ ਆਏ ਨੇ ਇਹ ਸਾਰਾ ਕਿੰਨਾ ਸੋਹਣਾ ਲੱਗਦਾ ਹੈ ਕਿੰਨੇ ਮਹਾਂਪੁਰਸ਼ ਬੈਠੇ ਨੇ ਬਾਬਾ ਜੀ ਕੁਲਵਿੰਦਰ ਸਿੰਘ ਜੀ ਧੂਰੀ ਵਾਲੇ ਮਹਾਂਪੁਰਸ਼ ਉਹ ਕਿੰਨਾ ਪਿਆਰ ਬਾਬਾ ਜੀ ਨੂੰ ਕੁਲਦੀਪ ਸਿੰਘ ਜੀ ਨੂੰ ਕਰਦੇ ਨੇ ਕਿੱਥੋਂ ਧੂਰੀ ਤੋਂ ਕੱਲ੍ਹ ਨੂੰ ਭਾਵੇਂ ਸ਼ਨੀਵਾਰ ਨੂੰ ਉੱਥੇ ਰਸ਼ ਬਹੁਤ ਹੁੰਦਾ ਹੈ ਪੇਸ਼ੈਂਟ ਬਹੁਤ ਹੁੰਦੇ ਨੇ ਰੇਕੀ ਸੈਂਟਰ ਹੈ ਮਹਾਂਪੁਰਸ਼ਾਂ ਦਾ ਪਰ ਫਿਰ ਵੀ ਪਿਆਰ ਵਿੱਚ ਹਾਜ਼ਰੀ ਭਰਨ ਆਏ ਨੇ ਅਤੇ ਤੁਸੀਂ ਸਾਰੇ ਜਿੱਥੇ ਆਏ ਹੋ ਸਾਡੇ ਅਸਥਾਨ 'ਤੇ ਤੁਸੀਂ ਬਾਬਾ ਜੀ ਸਾਹਿਬ ਵੱਲੋਂ ਜਨਾਬ ਮਾਸ਼ਾ ਅਲੀ ਸਾਹਿਬ ਨੂੰ ਜੀ ਆਇਆ ਬਹੁਤ ਸਾਨੂੰ ਖੁਸ਼ੀ ਹੋਈ ਕਿਉਂਕਿ ਸਰ ਸੰਗਤ ਜੀ ਭਾਈ ਮਰਦਾਨਾ ਜੀ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਭ ਤੋਂ ਪਹਿਲੇ ਦੋ ਸਿੱਖ ਪਹਿਲੀ ਸਿੱਖ ਹੋਈ ਬੀਬੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਭੈਣ ਬੇਬੇ ਨਾਨਕੀ ਜਿਹਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਪਛਾਣ ਕੀਤੀ ਪਰਮੇਸ਼ਰ ਜਾਣ ਕੇ ਪੂਜਾ ਕੀਤੀ ਸਿਜਦਾ ਕੀਤਾ ਔਰ ਦੂਜਾ ਸਿੱਖ ਭਾਈ ਮਰਦਾਨਾ ਜਿਹੜਾ ਪਿਆਸਾ ਰਿਹਾ ਭੁੱਖਾਂ ਕੱਟੀਆਂ ਦੁੱਖ ਕੱਟੇ ਮੈਂ ਹਮੇਸ਼ਾ ਬੇਨਤੀ ਕਰਦਾ ਹੁੰਦਾ ਜੇ ਮਰੀਦ ਬਣਨਾ ਤੇ ਭਾਈ ਮਰਦਾਨੇ ਵਰਗੇ ਬਣੀਏ ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਲਾ ਕੇ ਨਿਭਾ ਕੇ ਵਿਖਾ ਗਿਆ ਵੀ ਐਂ ਲਾਈ ਦੀ ਤੇ ਐਂ ਨਿਭਾਈ ਦੀ ਭੁੱਖ ਦੀ ਪਰਵਾਹ ਨਹੀਂ ਪਾਣੀ ਦੀ ਪਰਵਾਹ ਨਹੀਂ ਪਿਆਸ ਦੀ ਪਰਵਾਹ ਨਹੀਂ ਉਹ ਭਾਈ ਮਰਦਾਨੇ ਨੂੰ ਅੱਜ ਸਿੱਜਦੇ ਹੁੰਦੇ ਨੇ ਤੇ ਉਸੇ ਕੁੱਲ ਚੋਂ ਉਹੀ ਰੀਤ ਤੁਰੀ ਆਉਂਦੀ ਹੈ ਸਤਿਕਾਰਯੋਗ ਸਾਡੇ ਕਿੰਨੇ ਗਵੱਈਏ ਹਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰ ਕਰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਬਾ ਅਮਰੀਕ ਸਿੰਘ ਜੀ ਆਏ ਨੇ ਮੈਦਪੁਰ ਲੱਦਣੀ ਵਾਲੇ ਮਹਾਂਪੁਰਸ਼ ਮੈਂ ਬਾਬਾ ਜੀ
ਆਪਾਂ ਮਾਸ਼ਾਲੀ ਸਾਹਿਬ ਨੂੰ ਬਹਿ ਕੇ ਸੁਣਨਾ, ਕਹਿੰਦੇ ਖੁਸ਼ੀ ਚੜ ਗਈ ਉਹਨਾਂ ਨੂੰ ਵੀ, ਕਿਉਂਕਿ ਇਹ ਜਿਹੜਾ ਗਾਉਣ ਵਜਾਉਣ ਹੈ, ਗਾਣੇ ਤਾਂ ਉੱਦਾਂ ਵੀ ਬਹੁਤ ਤੁਸੀਂ ਸੁਣਦੇ ਹੋ, ਸਾਰੇ ਸੁਣਦੇ ਹਾਂ ਆਪਾਂ, ਪਰ ਕਿਤੇ ਨਾ ਕਿਤੇ ਗਾਣਾ ਉਹ ਹੁੰਦਾ ਹੈ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਜੋੜਦਾ, ਉਸ ਮਾਲਕ ਦੀ ਯਾਦ ਦਵਾ ਦਵੇ। ਸਤਸੰਗ ਜੀ, ਉਹ ਕੈਸੀਆਂ ਰੂਹਾਂ ਭਾਈ ਮਰਦਾਨਾ ਜੀ ਦੇ ਪਰਿਵਾਰ ਵਿੱਚੋਂ, ਲਾਲ ਸਿੰਘ ਕੈਸੇ ਕੈਸੇ ਗੰਧਰਵ ਲੋਕ ਹੋਏ। ਸੋ ਤੁਸੀਂ ਆਏ ਹੋ, ਬਹੁਤ ਖੁਸ਼ੀ ਹੋਈ, ਪਰ ਜਦੋਂ ਵੀ ਇਹਨਾਂ ਨੂੰ ਬੇਨਤੀ ਕਰੀਦਾ ਭਾਵੇਂ ਕਿਤੇ ਵੀ, ਕਹਿੰਦੇ ਬਾਬਾ ਜੀ ਬਸ ਦੂਜੀ ਗੱਲ ਨਹੀਂ, ਮੈਨੂੰ ਦੱਸਣਾ ਤੁਸੀਂ ਵੀ ਆਉਣਾ ਕਿੱਥੇ। ਅੱਜ ਇਹਨਾਂ ਦਾ ਬਹੁਤ ਜ਼ਿਆਦਾ ਰੁਝੇਵਾਂ ਸੀ, ਲੁਧਿਆਣੇ ਇਹਨਾਂ ਨੇ ਜਾਣਾ ਸੀ, ਪਰ ਕਹਿੰਦੇ ਨਾ, ਮੈਂ ਬਚਨ ਕੀਤਾ ਅਤੇ ਬਚਨ ਨਿਭਾਉਣਾ। ਸੋ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰ ਕਰਨ, ਹੁਣ ਤੁਸੀਂ ਇਹ ਦੱਸੋ ਵੀ ਕਿਹੜੇ ਸੁਰ ਤੋਂ ਸ਼ੁਰੂ ਕਰਨਾ ਹੈ। ਮੈਂ ਉਹ ਦੱਬਾਂ ਤਾਂ ਤੁਸੀਂ ਆਹ, ਮੈਂ ਇੱਕ ਵਾਰੀ ਸੈੱਟ ਫੇਰ ਸਾਰੀ ਸੰਗਤ ਨੇ ਲਾਹਾ ਲੈਣਾ, ਇਕਾਗਰਤਾ ਬਣਾ ਕੇ, ਪਤਾ ਹੀ ਨਹੀਂ ਲੱਗਣਾ ਕਿਹੜੇ ਵੇਲੇ ਸਮਾਂ ਲੰਘ ਜਾਣਾ। ਹੈਲੋ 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਧ ਸੰਗਤ, ਮੇਰੀਆਂ ਭੈਣਾਂ, ਮਾਤਾਵਾਂ, ਬਜ਼ੁਰਗ ਬੱਚੇ, ਅੱਜ ਦੇ ਦਿਨ ਦੀਆਂ ਤੁਹਾਨੂੰ ਸਭ ਨੂੰ ਲੱਖ ਲੱਖ ਮੁਬਾਰਕਾਂ ਜੀ। ਬਾਬਾ ਜੀ ਨੇ ਬੜੇ ਸ਼ਬਦ ਬੋਲਤੇ, ਇੱਦੀ ਤਾਂ ਮੇਰੀ ਔਕਾਤ ਨਹੀਂ, ਐਡਾ ਮੇਰਾ ਦਾਇਰਾ ਨਹੀਂ ਕਿ ਮੈਂ ਤੁਹਾਨੂੰ ਲੋਕਾਂ ਨੂੰ ਕੁਝ ਸੁਣਾ ਸਕਾਂ। ਬਾਬਾ ਕੁਲਦੀਪ ਜੀ ਨਾਲ ਮੇਰਾ ਪਿਆਰ ਆ ਜੀ, ਬਾਬਾ ਗੁਲਾਬ ਜੀ ਕਰਕੇ, ਔਰ ਬਾਬਾ ਜੀ ਇਨਸਾਨ ਵੀ ਅੱਛੇ ਨੇ, ਔਰ ਸਾਡੀਆਂ ਸਾਂਝਾਂ ਜਿਹੜੀਆਂ ਪਰਿਵਾਰਕ ਸਾਂਝਾਂ ਵੀ ਨੇ। ਗੱਲ ਇਹ ਨਹੀਂ ਕਿ ਬਾਬਾ ਜੀ ਦਾ ਹੁਕਮ ਸੀ, ਗੱਲ ਇਹ ਸੀਗੀ ਕਿ ਜਿੱਥੇ ਸੱਚੀ ਜਗ੍ਹਾ 'ਤੇ ਜਾ ਕੇ ਗਾਉਣ ਦਾ ਮੌਕਾ ਮਿਲੇ, ਕੋਈ ਵੀ ਫਨਕਾਰ ਉੱਥੋਂ ਭੱਜਦਾ ਨਹੀਂ ਜਿਹੜਾ ਸਤਿਗੁਰ ਨੂੰ ਪਿਆਰ ਕਰਦਾ। ਅਸੀਂ ਲੋਕ ਤੁਰੇ ਫਿਰਦੇ ਹਾਂ ਅਤੇ ਸਤਿਗੁਰ ਦੀ ਰਹਿਮ ਉਹ ਕਰਮ ਨਾਲ ਤੁਰੇ ਫਿਰਦੇ ਹਾਂ। ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਮੰਨਦਾ ਕਿ ਮੇਰੇ ਵਰਗੇ ਬੇਸੁਰੇ ਜਿਹਨੂੰ ਤੁਸੀਂ ਲੋਕਾਂ ਨੇ, ਆਪ ਜੀ ਨੇ ਸਤਿਗੁਰ ਦੇ ਚਰਨਾਂ 'ਚ ਬੁਲਾਇਆ, ਆਪਣੇ ਆਪ ਨੂੰ ਭਾਗਾਂ ਵਾਲਾ ਮੰਨਦਾ। ਬਾਬਾ ਗੁਲਾਬ ਜੀ ਆਪ ਬੜੇ ਸੁਰੀਲੇ ਜੀ, ਔਰ ਜਿਹਨੂੰ ਮੈਨੂੰ ਹੀ ਨਹੀਂ, ਪੰਜਾਬ ਦੇ ਵਿੱਚ ਜਿਸ ਵੀ ਫਨਕਾਰ ਨੂੰ ਬਾਬਾ ਜੀ ਕਹਿੰਦੇ ਨੇ, ਉਹ ਸਾਰੇ ਇੱਥੇ ਆ ਕੇ ਜਾਂਦੇ ਨੇ ਜਿੱਥੇ ਵੀ ਬਾਬਾ ਜੀ ਦਾ ਹੁਕਮ ਹੋਵੇ। ਫਿਰ ਕਿਤੇ ਨਾ ਕਿਤੇ ਮੈਂ ਆਪਣੇ ਆਪ ਨੂੰ ਜ਼ਿਆਦਾ ਭਾਗਾਂ ਵਾਲਾ ਮੰਨਦਾ ਕਿ ਮੈਨੂੰ ਜ਼ਿਆਦਾ ਕਹਿ ਦਿੰਦੇ। ਬਾਕੀ ਇਹ ਜੀ, ਸਤਿਗੁਰ ਦਾ ਨਾਮ ਲੈਣਾ, ਕਮਲੇ ਰਮਲੇ ਸ਼ਬਦਾਂ ਦੇ ਨਾਲ ਅਗਰ ਕੁਛ ਬੋਲਿਆ ਜਾਵੇ ਮੈਂ ਇੱਥੋਂ, ਤਾਂ ਉਹਦੇ ਲਈ ਮੈਂ ਮਾਫ਼ੀ ਚਾਹੂੰਗਾ। ਬਾਬਾ ਜੀ ਨੇ ਦੱਸਿਆ ਕਿ ਸਾਡਾ ਪਰਿਵਾਰ, ਸਾਡਾ ਵਿਰਸਾ ਜਿੱਥੋਂ ਕਹਿ ਸਕਦੇ ਹਾਂ, ਭਾਈ ਮਰਦਾਨਾ ਜੀ ਦੇ ਨਾਮ ਨਾਲ ਅਸੀਂ ਲੋਕ ਰੋਟੀ ਖਾ ਰਹੇ ਹਾਂ, ਚੱਲ ਰਹੇ ਹਾਂ। ਮੇਰੇ ਹਿਸਾਬ ਨਾਲ ਜਿੱਥੇ ਸਾਡੀ ਹਾਜ਼ਰੀ, ਜਿੱਥੇ ਜਿੱਥੇ ਵੀ ਲਵਾਈ ਹੈ ਮੈਂ, ਬਾਬਾ ਗੁਲਾਬ ਜੀ ਨੇ ਮੇਰੀ ਇਹੀ ਕਹਿ ਕੇ ਲਵਾਈ ਹੈ ਕਿ ਭਾਈ ਇਹ ਮਰਦਾਨਾ ਪਰਿਵਾਰ ਦੇ ਵਿੱਚ ਹੋ, ਅਤੇ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਮੰਨਦਾ। ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਇੱਕੋ ਗੱਲ ਕਹੂੰਗਾ ਕਿ ਤੁਹਾਡਾ ਛੋਟਾ ਵੀਰ ਹੈ, ਛੋਟਾ ਭਰਾ ਕਿਸੇ ਦਾ ਵੱਡਾ ਭਰਾ ਹੈ, ਸਤਿਕਾਰਯੋਗ ਬੈਠੇ ਹੋ। ਅਤੇ ਮੇਰੀ ਹਾਜ਼ਰੀ ਨਹੀਂ, ਮੇਰੇ ਦਿਲ ਦੀ ਤਮੰਨਾ ਸੀ ਕਿ ਮੈਂ ਸਤਿਗੁਰ ਦੇ ਚਰਨਾਂ 'ਚ ਜਿੱਥੇ ਵੀ ਮੈਨੂੰ ਬੁਲਾਉਣ ਮੈਂ ਗਾਵਾਂ। ਰੋਜ਼ ਦੁਨੀਆ 'ਤੇ ਕੋਈ ਨਾ ਕੋਈ ਕਰਮ ਕਰਦਿਆਂ ਕਦੇ ਚੰਗਾ ਹੋ ਜਾਂਦਾ, ਕਦੇ ਮਾੜਾ ਹੋ ਜਾਂਦਾ, ਪਰ ਇੱਕ ਇਹ ਨੇਕੀ ਦਾ ਘਰ ਹੈ ਜਿੱਥੇ ਆ ਕੇ ਚੰਗਾ ਹੀ ਹੋਣਾ, ਮਾੜਾ 'ਤੇ ਆਪਾਂ ਸੋਚ ਵੀ ਨਹੀਂ ਸਕਦੇ, ਅਤੇ ਇੱਥੇ ਆ ਕੇ ਆਪਣੇ ਆਪ ਨੂੰ ਬਖਸ਼ਾਇਆ ਜਾ ਸਕਦਾ। ਸੋ ਇਸੇ ਕਰਕੇ ਅਸੀਂ ਲੋਕ ਦੁਨੀਆ ਦਾ ਵੀ ਥੋੜ੍ਹਾ ਜਿਹਾ ਪਾਸੇ ਹੋ ਕੇ ਸਤਿਗੁਰ ਦੇ ਚਰਨਾਂ 'ਚ ਗਾਉਣ ਦੀ ਕੋਸ਼ਿਸ਼ ਕਰਦੇ ਹਾਂ, ਸ਼ਬਦ ਬੋਲਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸੇ ਨਾ ਕਿਸੇ ਸ਼ਬਦ 'ਤੇ ਸਤਿਗੁਰ ਦੀ ਮੋਹਰ ਲੱਗ ਜਾਣੀ ਹੈ, ਔਰ ਸਾਡੇ ਲੋਕਾਂ ਦੀ ਰੋਟੀ ਹੋਰ ਲੰਮੀ ਹੋਵੇ। ਸੋ ਇਸੇ ਕਰਕੇ ਆਪਾਂ ਰਲ ਮਿਲ ਕੇ ਸਾਰੇ ਜਾਣੇ ਸਾਥ ਦਿਓ, ਮੇਰੇ ਨਾਲ ਸਭ ਤੁਸੀਂ ਚੰਗਾ ਗਾਉਂਦੇ ਹੋ, ਸਤਿਗੁਰ ਦਾ ਕੀਰਤਨ ਚੰਗੇ ਅਲਫਾਜ਼ਾਂ ਨਾਲ ਕਰਦੇ ਹੋ, ਆਪਾਂ ਰਲ ਮਿਲ ਕੇ ਸਾਰੇ ਜਾਣੇ ਕਰਦੇ, ਠੀਕ ਹੈ ਜੀ।
वाहेगुरु जी। हेलो हेलो अजाजता सत्संग जी ਪਰਦਾ ਮਿਹਰ ਦਾ ਮੇਰੇ ਤੇ ਜਾਣਦਾ ਏ ਮੈਂ ਜੋ ਵੀ ਹਾਂ ਕੀ ਇਹ ਹਾਲ ਮੇਰਾ ਤੂੰ ਸਭ ਜਾਣਦਾ ਏ ਸਤਿਗੁਰ ਦਾ ਇਹ ਦਰ ਦਰ ਬਾਜੇ ਸਤਿਗੁਰ ਦੇ ਇੱਥੇ ਕਲਾ ਵਰਤ ਹੋਣ ਕਰਾਮਤ ਇਹ ਮਿੱਟੀਓ ਸੋਨਾ ਕਰ ਦਿੰਦੇ ਮੇਰੇ ਸਤਿਗੁਰ ਦੀਆਂ ਨੇ ਕਿਆ ਬਾਤਾਂ ਜਾ ਮੈਂ ਵੇਖਾਂ ਆਪਣੇ ਵੱਲੇ ਤਾਂ ਕੁਛ ਨਹੀਂ ਮੇਰੇ ਵੱਲੇ ਜਾ ਵੇਖਾਂ ਤੇਰੀ ਰਹਿਮਤ ਵੱਲ ਹੋਈ ਬੱਲੇ ਬੱਲੇ ਮੇਰਾ ਵਾ ਸਤਿਗੁਰੂ ਮੇਰਿਆ ਤੈਨੂੰ ਸਲਾਮ ਮੇਰਾ ਇਸੇ ਲਈ ਕਿ ਮੁਸਲਮਾਨ ਹਾਂ ਮੈਂ ਹੁਣ ਦੁਨੀਆ ਸਾਰੀ ਹੀ ਤੈਨੂੰ ਪੂਜਦੀ ਏ ਭਾਈ ਮਰਦਾਨੇ ਦੀ ਸੱਚੀ ਸਨਤਾਨ ਹਾਂ ਮੈਂ ਤੇਰੇ ਬਿਨਾਂ ਕੋਈ ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ ਡੁੱਬਦਿਆਂ ਨੂੰ ਦੇਈ ਤੂੰ ਕਿਨਾਰਾ ਬਾਬਾ ਨਾਨਕਾ ਡੁੱਬ ਗਿਆ ਤੂੰ ਨਹੀਂ ਤੂੰ ਕਿਨਾਰਾ
ओ बंदे नू मैं बंदा जान एनी मैनू मत दे झूठ नाल लड़ी जावा एना मैनू सच पर जिथे मर्यादा च रह के गाना हों बड़ा कुछ देखना हों इस करके बाबा गुलाब जी नाल रल मिल के असी वैसे एक मेरा बड़ा प्यारा जा कह सकते एक मापिया रिश्तिया की गल मैं तो गाया गया सी पर बाबा जी ने गा के उन्होंने होर भी चार चंद लाए जद लगे करन कमाइया तो मापे तुर गए रिश्तों की गल है
ਉਹੀ ਠੀਕ ਆ ਬਾਬਾ ਜੀ ਕੱਲਾ ਫਰੇਕਾ ਉਸ ਤੋਂ ਬਾਅਦ ਰਿਸ਼ਤੇ ਜਿਹਨਾਂ ਲੋਕਾਂ ਨੂੰ ਰਿਸ਼ਤਿਆਂ ਦੀ ਕਦਰ ਹੈ ਉਹ ਹਮੇਸ਼ਾ ਰਿਸ਼ਤੇ ਬਚਾਉਣ ਦੀ ਗੱਲ ਕਰਦੇ ਨੇ ਜੀ ਅਤੇ ਕਈ ਸਾਡੇ ਵਰਗੇ ਨੇ ਜਿਹੜੇ ਅੱਜ ਬੋਲੀ 'ਤੇ ਜਾਂਦੇ ਨੇ ਪਰ ਰਿਸ਼ਤੇ ਕੋਲ ਨਹੀਂ ਹੈ ਨਾ ਮਾਂ ਅਤੇ ਨਾ ਬਾਪ ਅੱਜ ਇੱਥੇ ਬੈਠੇ ਗਾਈ ਜਾਂਦੇ ਨਾ ਉਹ ਕਿਤੇ ਨਾ ਕਿਤੇ ਆਪਣੀ ਮਨ ਦੀ ਸੰਤੁਸ਼ਟੀ ਲਈ ਬੈਠੇ ਹਾਂ ਸੀਗੇ ਮੈਂ ਤਾਂ ਆਪ ਆਪਣੀ ਸੰਤੁਸ਼ਟੀ ਲਈ ਆਇਆ ਕਿਉਂਕਿ ਮੈਂ ਜਦੋਂ ਵੀ ਅਕਸਰ ਪ੍ਰੋਗਰਾਮਾਂ ਤੋਂ ਜਾਂਦਾ ਬਾਬਾ ਜੀ ਨਾਲ ਕਈ ਵਾਰ ਮੈਂ ਗੱਲ ਕਰਦਾ ਹੁੰਦਾ ਬਾਬਾ ਜੀ ਹੌਂਸਲਾ ਦਿੰਦੇ ਨੇ ਮੈਨੂੰ ਪਿਆਰ ਵੀ ਦਿੰਦੇ ਨੇ ਮੈਂ ਕਿਹਾ ਬਾਬਾ ਜੀ ਜਦੋਂ ਮਰਜ਼ੀ ਕਮਾਈਆਂ ਕਰਕੇ ਘਰ ਨੂੰ ਜਾਂਦੇ ਹਾਂ ਨਾ ਅਤੇ ਜਦੋਂ ਦਰਵਾਜ਼ਾ ਖੋਲ੍ਹਦੇ ਹਾਂ ਇੱਕ ਆਸ ਹੁੰਦੀ ਹੈ ਕਿਉਂਕਿ ਪੁੱਛੂਗਾ ਪਰ ਸਾਡੇ ਲਈ ਉਹ ਆਸ ਦੇ ਦਰਵਾਜ਼ੇ ਬੰਦ ਹੋਏ ਆ ਕਿਹੜੇ ਇੱਕ ਮਾਂ ਅਤੇ ਇੱਕ ਬਾਪ ਦਾ ਛੋਟੀ ਉਮਰ 'ਚ ਮਾਂ ਤੁਰ ਗਈ ਜਦੋਂ ਛੋਟੇ ਸੀ ਹੁਣ ਪਿੱਛੇ 2-4 ਸਾਲ ਪਹਿਲਾਂ ਬਾਪ ਤੁਰ ਗਏ ਇੱਥੇ ਆ ਕੇ ਕਿਤੇ ਨਾ ਕਿਤੇ ਇਕਾਂਤ 'ਚ ਮਾਹੌਲ ਦੇ ਵਿੱਚ ਸਤਿਗੁਰ ਦੇ ਚਰਨਾਂ 'ਚ ਬਹਿ ਕੇ ਉਹਨਾਂ ਨੂੰ ਯਾਦ ਕਰਦੇ ਹਾਂ ਕਿਤੇ ਨਾ ਕਿਤੇ ਆ ਕੇ ਔਰ ਸੋਚਦੇ ਹਾਂ ਜੇ ਮਾਂ ਬਾਪ ਹੁੰਦੇ ਤਾਂ ਕਿੰਨਾ ਚੰਗਾ ਲੱਗਣਾ ਸੀ ਹਰ ਖੁਸ਼ੀ ਮਾਣਦੇ ਸੀ ਕਹਿੰਦੇ ਹੁੰਦੇ ਆ ਲੋਕ ਜੇ ਬਾਪ ਹੋਵੇ ਨਾ ਤਾਂ ਮੇਲੇ 'ਚ ਹਰ ਪਈ ਚੀਜ਼ ਆਪਣੀ ਲੱਗਦੀ ਹੈ ਜੇ ਬਾਪ ਨਾ ਹੋਵੇ ਤਾਂ ਕੋਈ ਨਹੀਂ ਪੁੱਛਦਾ ਇਸ ਕਰਕੇ ਬਾਪ ਅਤੇ ਮਾਂ ਦਾ ਹੋਣਾ ਬੜਾ ਜ਼ਰੂਰੀ ਹੈ ਇਹ ਗਾਣਾ ਉੱਦਾਂ ਹੀ ਅਸੀਂ ਲਿਖਵਾਇਆ ਸੀ ਬੜਾ ਪਿਆਰ ਬੜਾ ਸਤਿਕਾਰ ਮਿਲਦਾ ਬਾਬਾ ਜੀ ਨੇ ਹੋਰ ਵੀ 4 ਚੰਦ ਲਾਏ ਇਸ ਗਾਣੇ ਬਾਬਾ ਜੀ ਤੁਹਾਡੇ ਨਾਲ ਹੀ ਮੈਂ ਉਸ ਚੀਜ਼ ਦੀ ਕਦਰ ਉਦੋਂ ਪਤਾ ਲੱਗੇ ਜਦੋਂ ਹੁੰਦੀ ਨਹੀਂ ਉਹ ਸਾਡੇ ਕੋਲ ਅਹਿਸਾਸ ਜਜ਼ਬਾਤਾਂ ਦੀ ਅਹਿਸਾਸ ਜਜ਼ਬਾਤਾਂ ਦੀ ਤੰਦਲੋ ਠੇਸ ਲੱਗੇ ਤੇ ਚੱਕਣਾ ਚੂਰ ਹੋਵੇ ਲੋਕੋਂ ਉਦੋਂ ਸੰਭਲਣਾ ਬੜਾ ਔਖਾ ਮਾਂ ਪਿਓ ਜਦੋਂ ਕਿਸੇ ਦਾ ਦੂਰ ਹੋਵੇ ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ ਫਿਰ ਹੰਝੂਆਂ ਦੇ ਵਿੱਚ ਡੁੱਬ ਗਏ ਚੜ੍ਹਦੇ ਸੂਰਜ ਲੇਖਾ ਦੇ ਹਰ ਰਿਸ਼ਤੇ ਨਾਲੋਂ ਟੁੱਟ ਕੇ ਹਰ ਰਿਸ਼ਤੇ ਨਾਲੋਂ ਟੁੱਟ ਕੇ ਉਹ ਜਦੋਂ ਲੱਗੇ ਕਰਨ ਕਮਾਈਆਂ ਸੀ ਉਦੋਂ ਮਾਪੇ ਹੀ ਤੁਰ ਗਏ ਉਹ ਜਦੋਂ ਲੱਗੇ ਕਰਨ ਕਮਾਈਆਂ ਸੀ ਉਦੋਂ ਮਾਪੇ ਤੁਰ ਗਏ ਅਕਸਰ ਸੁਣਦੇ ਹਾਂ ਜੀ ਕਹਿੰਦੇ ਬਾਪ ਦਾ ਹੋਣਾ ਘੜੇ ਬੜਾ ਜ਼ਰੂਰੀ ਖਾਸ ਕਰਕੇ ਜਦੋਂ ਧੀਆਂ ਨਾਲ ਘਰ ਭਰਿਆ ਹੋਵੇ ਜਿਸ ਘਰ ਬਾਪ ਨਾਨਾ ਹੋਵੇ ਉੱਥੋਂ ਰੱਬ ਵੀ ਮੋੜ ਕੇ ਲੰਘ ਜਾਂਦਾ ਅਤੇ ਅਸੀਂ ਲੋਕਾਂ ਨੇ ਹੰਢਾਇਆ ਹੋਰ ਵੀ ਕਈ ਹੰਢਾਉਂਦੇ ਹੋਣਗੇ ਖਾਸ ਕਰਕੇ ਭੈਣ ਦਾ ਹੋਣਾ ਅਤੇ ਬਾਪ ਨਾ ਹੋਣਾ ਇਹ ਸਭ ਤੋਂ ਵੱਡਾ ਕਹਿਰ ਹੈ ਹੱਥ ਸਿਰ ਤੋਂ ਉੱਠਿਆ ਬਾਪੂ ਦਾ ਉਹ ਸ਼ਾਮਾਂ ਨਰੀਆਂ ਕਿੱਥੋਂ ਲੱਭ ਲਿਆ ਮੈਂ ਅਮੜੀ ਨੂੰ ਉਹ ਰਾਮਾਂ ਨਾ ਰਹੀਆਂ ਹੱਥ ਸਿਰ ਤੋਂ ਉੱਠੀਆਂ ਬਾਪੂ ਦਾ ਛਾਂ ਨਰੀਆਂ ਕਿੱਥੋਂ ਲੱਭ ਲਿਆ ਮੈਂ ਅਮੜੀ ਉਹ ਮਿੱਟੀ ਦੇ ਵਿੱਚ ਮਿੱਟੀ ਹੋ
मिट्टी दे विच मिट्टी हो पानी संग हड़ गए अज लगे करन कमाइया सी ओ रब्बा मापे तुर गए अखां दे तारे ही तुर गए छोटी भैन ते रोंदे भाई बंदा बाहर बैठा होंदा बाबा अच्छा जिन्ना चिर मां बाप सी ने साडे कोले सानू कोई पता ही नहीं सी दुख तकलीफ की होंदे मैं ते अपनी हड बीती लोकां दे लई शायद गाना हो जांदा पर साडे लई ये अपना आप हाल होंदा बाबा जी सच्ची गल है मेरे डैडी होंदे मैनू नहीं पता सी कि किसी की मरग ते जाना किसी सुख दुख ते जाना खास करके दुख दे विच घर दे विच ओह वड्डा सी डैडी दे जाण तों बाद मेरे नानकां दे विच कोई मरग होई कोई रब नूं प्यारा होया ते मैनूं फोन आया कि तैनूं जाना पैणा मैं कहा ना यार मैं तो बिजी हूँ मैं तो जा नहीं आना कहिंदा तैनूं ही जाना पैणा उहदे पता लग्गिया वी बाप बाप हुंदा उहदे हुंदे पता ही नहीं लगता कि किहड़े रिश्तेदारां उहनां ने निभाता किहड़े रिश्तेदारां दे विच वग गया किहड़े दुख सुखां दे विच उहने खड़ जाणा छोटी भैन ते रोंदे पाई ना गल नाल ला सकिया मैं आखर वेले मां प्यो दे मुंह ना पानी पा सकिया छोटी भैन ते रोंदे पाई नू ना गल नाल ला सकिया मैं आखर वेले मां प्यो दे मुंह ना पानी पा सकिया जदों मां प्यो तुर गए हो जदों मां प्यो तुर गए चाद साडे नाल ही तुर गए जदों लगे करन कमाइया सी उदों मापे तुर गए अखां दे तारे ही तुर गए उदों सहारे ही तुर गए मेहरबानी जी इन्नी हाजिरी कबूल करना कि बस कुछ अपना ही इतने आनंद मानना है बाबा जी के चरणों के गाँव बजा तो किसी को सुना ही नहीं सकते रब का नाम होंगे कबूल करो सत्संग मेहरबानी।